गुड आफ्टरनून गाइस, कितना सारे वधियो हो गए। तो हूँ मैं जा रहा जी घूम वास्ते, मैं तो वीरे जा रहा थले नैनीताल घूम। तो यार एक तो ब्रेक ला ला के जाना पै रहा, देख ढलान हैगी है थले, एक तो ब्रेक ला ला के जाना पै रहा। हाँ पिछला व्लॉग तुम देखी होना जी, जिन्हें नहीं देखे जाके ये व्लॉग देखने तो बाद जाके अगला व्लॉग ही देख लियो। तो लाइक शेयर कमेंट करे जरूर दस कि लगे व्लॉग वाला। आप चलते हैं ट्रैफिक ट्रैफिक लगा है, चल जाएगा जी जवाल। बहुत दुख यार, इतने लाइन वाला गड्डी है तो जाए ने, क्योंकि सिंगल रोड है। हाँ देखो यार लंबी लाइन लगी है पूरी अगे तक पूरी लंबी लाइन लगी है। तो वो सामने देखो पहाड़, पहाड़ों का नज़ारा जरा कि यार लैन आया इतने पहाड़ों का नज़ारा। कोई गलत ना समझो यार, बड़े गलत नहीं मिल जाए गलत पीछे चल रहा हूँ थले। यार एक तो देखो यार कदम ब्रेक लगा लगा के जाना पैंता, सीधी चढ़ाई है बिल्कुल खड़ी चढ़ाई। तो आगे पहाड़ ने चल जाएगा पहले थोड़ा हो जा रहा है। वो भी अभी पहाड़ के कोल आ गए जिते आ मस्जिद के ही है, तो मंदिर है, तो गुरुद्वारा से चर्च है। आओ बंद हो गए अच्छे से आया। तो हम फिलहाल तो मौसम थोड़ा खराब ही हो रखा है, मतलब धूप निकली हुई है तो मीह पै रहे नाल नाल। हाँ अभी जा रहे मार्केट के, मार्केट है मी पै गया इतने। हाँ पहला अभी कमरे च ही, क्योंकि पहला भी असं आना सी थोड़ी देर पहला तो प्लैन बनाया कि मीह पैन लग गया, फिर अभी वापिस चले गए। हम आए हैं निकल के। हाँ देखो यार इतने कुछ सिस्टम ज्यादा वधिया जगह है, वैसे पहली बार आया चार वीरे का थोड़ा ध्यान रखना पै रहा है, मौसम नहीं आना है। फिर इतने तुम्हें बूटे वगैरह भी मिल जाएंगे, तो आते वी मार्केट लगी वैसे इतने वी जगह है। यार एक तो पहाड़ देखो, हाँ देखिए पहाड़ हलो भाई गाय हूँ अस झील को पहुँच गए। तो देखो यार इन की चीज कहें वैसे मेरा ध्यान भुल गया मैं कहते कि नहीं, पर लेकिन जो भी है वजिए मौज लै रहे बंदे जड़े बैठे ने। तो है गए जी इतों का माहौल पहाड़ी पहाड़ भाई साहब, तो है झील नैनीताल झील हैगी है, बहुत गहरी झील है कहते ने 100 कुछ मीटर है, मैं कि यार पता नहीं गहरी हैगी है। हाँ है पहाड़ पिछे भी है तो अगे भी है। हाँ वीरा कहना मैनू कैमरे च ना लिया कर, हाँ करके वीरा सही नहीं लेंदा मैं। हाँ देखो यार पहाड़ है, वैसे कैमरे जज नहीं कर सकते चीज़ में, जरा आदि अखा देखने सीन मिल रहा है ना, ये चीज़ बंदा कैमरे च नहीं दस सकता। तो गाइस मेरा एक छोटा जहा सीन हो गया जब तुम पिछा देखी होना क्लिप देखी होनी तुम पिछे, यार फोन मेरा पानी से डिग गया यार, हाथ तो स्लिप हो गया, तो साइड से जितने डिगया सी ना उत्थे पानी सी, यार पानी दे चला गया तो पिज गया सी। तो स्पीकर चो आवाज़ भी नहीं आ रही सी, स्पीकर चो आवाज़ भी नहीं आ रही सी, तो हाले वक्त आवाज़ नहीं आ रही सी कि कुछ सुनाई नहीं दे रही सी, मेरा स्पीकर खराब हो गया सी, पानी चला गया सी। 2 घंटे स्पीकर सुखाण लग्या रहा गर्म हवा नाल, जिहड़ा आपां जिहदे नाल आवाज़ सुखांदे ना उहदे नाल हेड ड्रायर नाल, उद 2 घंटे सुखा लग रहे हैं। तो हूँ कितने ठीक हो गया है, हाँ हूँ ब्लॉग कर रहा मैं शूट, बाकी उन तो ठीक ही है फोन, ज़्यादा कोई दिक्कत नहीं है। 2-3 बार पहले भी डिगे पानी से, जान बुझ के पानी च पाया, पर लेकिन ऐसा ही पता नहीं की हो गया, आवाज़ नहीं रिकॉर्ड हो रही थी।
ਤਾਂ ਹੁਣ ਵੀਰੇ ਤੇ ਮੈਂ ਜਾ ਰਿਹਾ ਫਿਰ ਹੈਗਾ ਘੁੰਮਣ। ਪਹਿਲਾਂ ਅਸੀਂ ਮਾਰਕੀਟ 'ਚ ਗਏ ਸੀ ਤਾਂ ਯਾਰ ਆਵਾਜ਼ ਨਹੀਂ ਆ ਰਹੀ ਸੀ, ਮੈਂ ਰਿਕਾਰਡ ਨਹੀਂ ਕੀਤਾ ਯਾਰ ਕੁਛ ਵੀ ਮਾਰਕੀਟ ਦੇ ਵਿੱਚ। ਤਾਂ ਹੁਣ ਅਸੀਂ ਯਾਰ ਟੋਇਲਟ ਲੱਗਿਆ ਸਾਨੂੰ ਦੋਨਾਂ ਨੂੰ, ਤਾਂ ਇੱਥੇ ਟੋਇਲਟ ਹੈਗਾ, ਪ੍ਰਾਈਵੇਟ ਟੋਇਲਟ ਹੈ, ਮਤਲਬ ਵੈਸੇ ਖੁੱਲ੍ਹੀ ਜਗ੍ਹਾ ਨਹੀਂ ਹੈ। ਤਾਂ ਹੁਣ ਅਸੀਂ ਜਾ ਰਹੇ ਹਾਂ ਟੋਇਲਟ ਕਰਨ ਵਾਸਤੇ ਦੋਨੋਂ ਵੀਰ। ਯਾਰ ਸੀਨ ਜਿਹੜਾ ਮੇਰੇ ਨਾਲ ਹੋਇਆ ਸੀ ਨਾ ਬੜਾ ਤਗੜਾ, ਇੱਕ ਵਾਰੀ ਤਾਂ ਬਾਈ ਸਾਹ ਰੁਕ ਗਏ ਸੀ ਮੇਰੇ, ਕਰਾਂ ਤਾਂ ਕਰਾਂ ਕੀ ਹੁਣ ਮੈਂ ਵਲੋਗ ਕਿਵੇਂ ਸ਼ੂਟ ਕਰਾਂਗਾ ਯਾਰ। ਇੱਕ ਤਾਂ ਯਾਰ ਵਲੋਗ ਬਣਾ ਰਿਹਾ ਨਾ ਬੰਦਾ ਯਾਰ, ਲੋਕ ਦੇਖਦੇ ਨੇ ਨਾ ਥੋੜ੍ਹੀ ਸ਼ਰਮ ਜੀ ਬੜੀ ਆਉਂਦੀ ਹੈ ਯਾਰ, ਹਾਲੇ ਨਿਊ ਹੈ ਚਲੋ ਕੋਈ ਨਹੀਂ। ਪਰ ਯਾਰ ਇੱਕ ਤਾਂ ਬੰਦੇ ਟਕਰਾਉਂਦੇ ਬਹੁਤ ਨੇ, ਤਾਂ ਡਰ ਹੋਰ ਲੱਗਦਾ ਫੋਨ ਨਾ ਡਿੱਗ ਜਾਏ। ਹੁਣ ਚਲਦੇ ਹਾਂ ਪਹਿਲਾਂ ਕੋਈ ਟੋਇਲਟ ਦੇਖਦੇ ਹਾਂ, ਵੀਰੇ ਨੂੰ ਪਤਾ ਕਿੱਥੇ ਹੈ ਤਾਂ ਪਹਿਲਾਂ ਚਲੋ ਟੋਇਲਟ ਕਰਦੇ ਹਾਂ, ਅਤੇ ਫਿਰ ਅਸੀਂ ਜਾਵਾਂਗੇ ਬੋਟ ਦੇ ਵਿੱਚ ਬੈਠਣ ਲਈ। ਗਾਇਜ਼ ਹੁਣ ਅਸੀਂ ਪੈਡਲ ਵਾਲੀ ਬੋਟ ਲਈ ਹੈ ਅਤੇ ਹੁਣ ਇਹਦੇ ਵਿੱਚ ਜਾ ਰਹੇ ਹਾਂ। ਤਾਂ ਚਲਦੇ ਹਾਂ ਪਹਿਲਾਂ ਆਪਕਾ ਸੀਨ ਕੋ ਨਹੀਂ ਹੁੰਦਾ ਵੀ ਹੈ ਯਾਰ, ਆਹ ਦੇਖੋ ਯਾਰ ਵੀਰੇ ਨੂੰ ਦੇਖੋ ਪਹਿਲਾਂ ਸਾਰੇ ਵਾਰ ਵਾਰ ਕਹਿ ਰਹੇ ਮੇਰਾ ਸੀਨ ਨਾ ਲਓ। ਮੈਂ ਲਾਉਣ ਲੱਗਿਆ ਯਾਰ, ਮੇਰੇ ਨਾ ਪਹਿਲੇ ਇੱਕ ਪਹਿਲੀ ਜੈਕਟ ਪਾ ਰੱਖੀ ਹੈ ਅਤੇ ਉੱਪਰੋਂ ਯਾਰ ਸਹੀ ਨਹੀਂ ਲੱਗ ਰਹੀ ਜ਼ਿਆਦੀ, ਇਹਦੇ ਨਾਲ ਗੱਲ ਜਵਾਬ ਜੀ ਨਹੀਂ ਬਣ ਰਹੀ। ਅਤੇ ਬਸ ਹੁਣ ਚੱਲਦੇ ਆਪਾਂ ਹੁਣ ਰਾਈਡ ਲੈਂਦੇ ਇਹਦੀ। ਆਹ ਦੇਖੋ ਯਾਰ ਨੈਣੀਤਾਲ ਦਾ ਪਹਾੜ, ਅਤੇ ਹੁਣ ਤਾਂ ਮੌਸਮ ਵਧੀਆ ਹੋ ਗਿਆ ਹੁਣ ਕਿਉਂਕਿ ਧੁੱਪ ਨਿਕਲ ਆਈ ਹੈ, ਤਾਂ ਹੁਣ ਮੌਸਮ ਵਧੀਆ ਹੋ ਗਿਆ ਹੈ। ਅਤੇ ਬਸ ਇੱਕ ਚੀਜ਼ ਦਾ ਡਰ ਲੱਗ ਰਿਹਾ ਕਿ ਹੁਣ ਇਸ ਪਾਣੀ 'ਚ ਫੋਨ ਨਾ ਡਿੱਗ ਪਏ, ਜੇ ਇਹਦੇ ਵਿੱਚ ਫੋਨ ਡਿੱਗ ਪਿਆ ਨਾ, ਜੇ ਇਸ ਪਾਣੀ 'ਚ ਫੋਨ ਡਿੱਗ ਪਿਆ ਮੋੜ ਕੇ ਲਾਉਂਦਾ ਘਰ 'ਚ, ਤਾਂ ਗਾਲੇ ਗਾਲਾਂ ਹੀ ਪੈਣਗੀਆਂ, ਫੋਨ ਹੀ ਨਹੀਂ ਮਿਲਣਾ ਜੀ। ਮੈਂ ਸੋਚ ਚੱਲੋ ਸਿੱਧਾ ਸਿੱਧਾ ਚੱਲ ਰਿਹਾ। ਆਹ ਦੇਖਿਆ ਪਾਣੀ ਹੈਗਾ, ਹੱਥ ਲਾਉਣ 'ਚ ਦਿਲ ਕਰ ਰਿਹਾ ਪਰ ਲੇਕਿਨ ਫੋਨ ਦਾ ਡਰ ਲੱਗ ਰਿਹਾ। ਦੇਖੋ ਆ ਹੈਗਾ ਜੀ ਸਟੀਅਰਿੰਗ, ਅਤੇ ਆ ਹੈਗੇ ਜੀ ਪੈਡਲ ਵਾਲੀ ਬੋਟ, ਅਤੇ ਆ ਸਟੀਅਰਿੰਗ ਆਪਾਂ ਜਿੱਦਾਂ ਮਰਜ਼ੀ ਲਿਜਾ ਸਕਦੇ ਹਾਂ ਬੋਟ ਨੂੰ। ਆ ਦੇਖੋ ਹੁਣ ਇੱਧਰ ਚੱਲਣਾ, ਦੇਖੋ ਉੱਪਰਲੀ ਸਾਈਡ ਲੈ ਗਿਆ, ਹੁਣ ਉੱਪਰਲੀ ਸਾਈਡ ਜਾਏਗੀ। ਆ ਦੇਖੋ ਯਾਰ ਬਹੁਤ ਬੰਦੇ ਬੋਟਿੰਗ ਕਰ ਰਹੇ ਨੇ, ਤਾਂ ਦੇਖੋ ਯਾਰ ਪਿੱਛੇ ਪੈਡਲ ਮਾਰ ਰਿਹਾ ਤਾਂ ਪਿੱਛੇ ਪਾਣੀ ਨਿਕਲ ਰਿਹਾ, ਤਾਂ ਯਾਰ ਸਾਹ ਚੜ ਗਿਆ ਜੀ, ਸਾਹ ਚੜ ਗਿਆ ਯਾਰ ਬੋਟਿੰਗ ਕਰਦੇ ਕਰਦੇ ਪੈਡਲ ਮਾਰ ਰਿਹਾ ਸਾਹ ਚੜ ਗਿਆ। ਡਬਲ ਵਿਊ ਕਰਨੇ ਆ ਨਾ ਉਸ ਜਗ੍ਹਾ ਤੇ ਜਾਣ ਤੀ, ਉਸ ਜਗ੍ਹਾ ਤੋਂ ਜਿੱਥੋਂ ਅਸੀਂ ਬੋਟ ਪਕੜੀ ਸੀ ਅਤੇ ਉਸ ਜਗ੍ਹਾ 'ਤੇ ਜਾਣ ਤੀ, ਅੱਧੇ ਰਸਤੇ ਪਹੁੰਚ ਗਿਆ, ਬਸ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਹੈ। ਅਤੇ ਹੁਣ ਧੁੱਪ ਵੀ ਚਲੀ ਗਈ ਹੈ ਅਤੇ ਬੱਦਲ ਆ ਗਿਆ ਹੋਇਆ ਪਿੱਛੇ, ਕਿੱਧਰ ਮੀਂਹ ਆ ਜਾਏ, ਜੇ ਬਾਰਿਸ਼ ਪੈ ਗਈ ਨਾ ਮੀਂਹ ਆ ਗਿਆ ਤਾਂ ਦਿੱਕਤ ਹੋ ਜਾਏਗੀ ਦਿੱਕਤ। ਤਾਂ ਦੇਖ ਯਾਰ ਪਾਣੀ ਡਰ ਲੱਗ ਰਿਹਾ ਪਰ ਤਾਂ ਵੀ ਮੈਂ ਸ਼ੋਰਟਸ ਲੈਣੇ ਹੈ। ਇੱਥੇ ਤਾਂ ਬਾਈ ਸਹੀ ਦੱਸਾਂ ਤਾਂ ਮੈਂ ਕੀ ਬੋਲਾਂ, ਸਮਝ ਨਹੀਂ ਆ ਰਹੀ ਯਾਰ, ਪਹਿਲੀ ਵਾਰ ਆਇਆ ਨੈਨੀਤਾਲ, ਅਤੇ ਤੁਸੀਂ ਸਮਝ ਸਕਦੇ ਹੋ ਜਿਹੜੇ ਨਹੀਂ ਆਏ ਹੋਣਗੇ ਵੀ ਅਗਰ ਉਹ ਪਹਿਲੀ ਵਾਰ ਆਉਣਗੇ ਨੈਨੀਤਾਲ ਤਾਂ ਇਹਨਾਂ ਦਾ ਕੀ ਫੇਸ ਐਕਸਪੀਰੀਅੰਸ ਰਹੇਗਾ। ਕਿਉਂਕਿ ਮੈਂ ਪਹਿਲੀ ਵਾਰ ਆਇਆ ਅਤੇ ਮੈਨੂੰ ਬਹੁਤ ਵਧੀਆ ਜਗ੍ਹਾ ਲੱਗੀ, ਮਤਲਬ ਹਾਲੇ ਵੀ ਦਿੱਲੀ ਤਾਂ ਬਾਈ ਸਾਹਿਬ ਗਰਮੀ ਬੜੀ ਪੈ ਰਹੀ, ਉੱਧਰੋਂ ਬੱਚੇ ਗਰਮੀ ਪੈ ਰਹੀ, ਤੁਹਾਨੂੰ ਸਾਰਿਆਂ ਨੂੰ ਪਤਾ ਠੰਡੀ ਜਗ੍ਹਾ ਵਧੀਆ, ਜੈਕਟ ਪਾ ਰੱਖੀ ਤੁਸੀਂ ਵੇਖ ਕੇ ਸਕਦੇ ਹੋ। ਮੈਂ ਜਿਸ ਟਾਈਮ ਆਇਆ ਤਾਂ ਟੈਕਸੀ ਤੋਂ ਲੱਥਾ ਸੀਗਾ, ਉੱਤਰ ਅਸੀਂ ਟੈਕਸੀ ਤੋਂ, ਤਾਂ ਇੰਨੀ ਠੰਡ ਲੱਗ ਰਹੀ ਸੀ ਨਾ ਮੈਨੂੰ, ਉਸ ਟਾਈਮ ਬਾਰਿਸ਼ ਵੀ ਹੋ ਰਹੀ ਸੀ, ਤਾਂ ਹੁਣ ਤਾਂ ਥੋੜ੍ਹੀ ਜਿਹੀ ਮੌਸਮ ਚੇਂਜ ਹੋਇਆ, ਧੁੱਪ ਵੀ ਆਈ ਹੈ। ਤਾਂ ਮਾਰਕੀਟ ਵਗੈਰਾ ਗੁੰਮ ਗਈ, ਕੋਪਰੇਟ ਲੱਗ ਜਾਣਾ ਬੰਦ ਕਰੋ, ਕੋਪਰੇਟ ਲੱਗ ਜਾਣਾ ਛੇਤੀ ਬੰਦ ਕਰੋ ਯਾਰ, ਗਾਣਾ ਚਲਾਤਾ ਸੀਨ ਕੱਟ ਹੋ ਜਾਏਗਾ ਹੁਣ ਵਿੱਚ ਯਾਰ, ਜਦ ਆਵਾਜ਼ ਮੂਟ ਕਰ ਦਾਂਗੇ ਆਪਾਂ ਨਾ। ਬਾਕੀ ਵੈਸੇ ਜਿਹੜੇ ਬੰਦੇ ਆ ਰਹੇ ਨੇ
ਇਹ ਪੈਡਲ ਵਾਲੀ ਬੋਟ ਦਾ ਵੀ ਅਲੱਗ ਐਕਸਪੀਰੀਅੰਸ ਹੈ ਅਤੇ ਦੂਸਰੀ ਵਾਲੀ ਬੋਟ ਦਾ ਵੀ ਅਲੱਗ ਐਕਸਪੀਰੀਅੰਸ ਹੈ ਸਹੀ ਦੱਸੋ ਤਾਂ ਕਿਉਂਕਿ ਦੇਖੋ ਇਹਦੇ 'ਚ ਆਪਣੇ ਥੋੜ੍ਹੇ ਬਹੁਤ ਪੈਰ ਦਰਦ ਹੁੰਦੇ ਨੇ ਥੋੜ੍ਹੇ ਬਹੁਤ ਹਾਵੀ ਹੋ ਜਾਂਦੇ ਨੇ ਤਾਂ ਉਹਦੇ 'ਚ ਆਪਾਂ ਆਰਾਮ ਨਾਲ ਘੁੰਮ ਸਕਦੇ ਹਾਂ ਪਰ ਲੇਕਿਨ ਉਹਦੇ 'ਚ ਉਹ ਮਜ਼ਾ ਨਹੀਂ ਹੈ ਜਿਹੜਾ ਇਹਦੇ 'ਚ ਹੈ ਕਿਉਂਕਿ ਆਪਣੇ ਮਰਜ਼ੀ ਨਾਲ ਆਪਾਂ ਕਿੱਥੇ ਮਰਜ਼ੀ ਲੈ ਜਾਈਏ ਜਿੱਧਰ ਦਿਲ ਕਰਿਆ ਆਪਣਾ ਉੱਧਰ ਆਪਾਂ ਲਿਜਾ ਸਕਦੇ ਹਾਂ ਲੇਕ ਦੇ ਵਿੱਚ ਅਤੇ ਉਹ ਆਪਣਾ ਟਾਈਮ ਪੂਰਾ ਕਰਦੇ ਨੇ ਛੇਤੀ ਛੇਤੀ ਅਤੇ ਵਾਪਿਸ ਲੈ ਜਾਂਦੇ ਨੇ ਉਹਦੇ 'ਚ ਇੰਨਾ ਜ਼ਿਆਦਾ ਮਜ਼ਾ ਨਹੀਂ ਖਾਸ ਇਹਦੇ 'ਚ ਵੈਸੇ ਦੋ ਚਾਰ ਬੰਦੇ ਵਾਲੀ ਲੈ ਲਓ ਜਾਂ ਦੋ ਬੰਦੇ ਵਾਲੀ ਲੈ ਲਓ ਬੈਸਟ ਹੈ ਬਹੁਤ ਵਧੀਆ ਮਜ਼ਾ ਹੈ ਆਹ ਵੀਡੀਓ ਬਣਾ ਰਿਹਾ ਵੀਰਾ ਹਾਂ ਤੇਰੇ ਤਾਂ ਮੈਨੂੰ ਸਾਹ ਬਹੁਤ ਚੜ ਰਿਹਾ ਕਿ ਪੈਡਲ ਮੈਂ ਜ਼ਿਆਦਾਤਰ ਮਾਰ ਰਿਹਾ ਸੋਰੀ ਵੀਰਾ ਹੀ ਮਾਰ ਰਿਹਾ ਮਤਲਬ ਪੈਡਲ ਤਾਂ ਕਰਕੇ ਯਾਰ ਸਾਹ ਚੜ ਰਿਹਾ ਦੋਨਾਂ ਨੂੰ ਅਤੇ ਗਲਤੀ ਗੱਲ ਇਸ ਪਾਣੀ ਦੀ ਬੋਤਲ ਲੈ ਕੇ ਅਤੇ ਹੁਣ ਜੈਕਟ ਮਾਰ ਕੇ ਲੱਗੇ ਯਾਰ ਵੀਰਾ ਕਹਿ ਰਿਹਾ ਇੰਨਾ ਪਾਣੀ ਹੈ ਪੀ ਲੈ ਆਹ ਪਾਣੀ ਪੀਣ ਵਾਲਾ ਹੁੰਦਾ ਤਾਂ ਯਾਰ ਪੀ ਨਾ ਲੈਂਦੇ ਅੱਜ ਤੱਕ ਤਾਂ ਨਾਮ ਹੀ ਸੁਣਿਆ ਸੀ ਤਾਂ ਜਾ ਵੀ ਗਏ ਹੁਣ ਥੋੜ੍ਹੀ ਇੰਜੋਇਮੈਂਟ ਕਰਦੇ ਹਾਂ ਬਾਅਦ ਤੁਹਾਨੂੰ ਮਿਲਦੇ ਹਾਂ ਅਸੀਂ ਚੱਲਿਆ ਵਾਪਿਸ ਥੋੜ੍ਹਾ ਜ਼ਿਆਦਾ ਤੇਜ਼ ਨਾ ਹੋ ਜਾਏ ਮੀਂਹ ਬਸ ਤਾਂ ਕਰਕੇ ਵਰਨਾ ਵੀ ਕੋਨੇ ਤੱਕ ਜਾਣਾ ਸੀਗਾ ਤਾਂ ਵੀਰਾ ਡਰ ਰਿਹਾ ਸੀ ਵੀ ਮੀਂਹ ਨਾ ਆ ਜਾਏ ਨਾ ਤਾਂ ਕਰਕੇ ਯਾਰ ਐਂ ਫਸ ਜਾਵਾਂਗੇ ਅਸੀਂ ਵਿੱਚ ਤਾਂ ਕਰਕੇ ਵੀਰਾ ਕਹਿ ਰਿਹਾ ਵਾਪਿਸ ਚੱਲਦੇ ਹਾਂ ਅਤੇ ਨਾਲੇ ਵਾਧੂ ਆ ਗਏ ਸੀ ਅਸੀਂ ਪਿੱਛੇ ਤਾਂ ਚੱਲਦੇ ਹੁਣ ਵਾਪਿਸ ਜਾ ਰਹੇ ਹਾਂ ਕਿੱਦਾਂ ਲੱਗਿਆ ਵਲੋਗ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤਾਰ ਸਾਹ ਵੀ ਬਹੁਤ ਚੜ੍ਹ ਗਿਆ ਬੜੇ ਚਲਾਨ ਚਲਾ ਕੇ ਨਾ ਪੈਰ ਮਾਰ ਮਾਰ ਕੇ ਬਹੁਤ ਸਾਹ ਚੜ੍ਹ ਗਿਆ ਜੀ ਯਾਰ ਤੁਸੀਂ ਜਗ੍ਹਾ ਦੇਖੋ ਯਾਰ ਪਿੱਛੇ ਕਿੰਨੀ ਵਧੀਆ ਜਗ੍ਹਾ ਬਸ ਹੁਣ ਇੱਕੋ ਗੱਲ ਡਰ ਰਹਿੰਦਾ ਫੋਨ ਨਾ ਡਿੱਗ ਜਾ ਪਹਿਲੀ ਗੱਲ ਤਾਂ ਹੁਣ ਫੋਨ ਡਿੱਗਦਾ ਨਹੀਂ ਹੁਣ ਨਹੀਂ ਫੋਨ ਡਿੱਗਦਾ ਪਹਿਲੀ ਇੱਕ ਵਾਰੀ ਹੁੰਦਾ ਇੰਨਾ ਕੱਸ ਕੇ ਪਕੜਿਆ ਮੈਂ ਕੋਲ ਨਾ ਦਰਅਸਲ ਟਰਾਈਪੈਡ ਨਹੀਂ ਲੈ ਕੇ ਆਇਆ ਆਪਣਾ ਟਰਾਈਪੋਡ ਤਾਂ ਮੈਂ ਧਿਆਨ ਨਹੀਂ ਦਿੱਤਾ ਹੁਣ ਜਾ ਰਿਹਾ ਵਾਪਿਸ ਕਿੱਦਾਂ ਲੱਗੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ ਟਿਲ ਦੈਨ ਬਾਏ ਬਾਏ ਟੇਕ ਕੇਅਰ